ਇੱਕ ਵਿਆਹ ਮੌਕੇ ਫੁੱਲਾਂ ਵਾਲੀ ਕਾਰ ਦਾ ਭਿਆਨਕ ਸੜਕੀ ਹਾਦਸਾ ਹੋਇਆ, ਜਿਸ ਦੇ ਵਿੱਚ ਦੁਲਹਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਫੁੱਲਾਂ ਵਾਲੀ ਕਾਰ ਦਾ ਐਕਸੀਡੈਂਟ ਹੋਇਆ, ਕੈਂਟਰ ਨੇ ਜ਼ੋਰਦਾਰ ਟੱਕਰ ਮਾਰੀ, ਜਿਸ ਦੇ ਵਿੱਚ ਦੁਲਹਨ ਦੀ ਦਰਦਨਾਕ ਮੌਤ ਹੋ ਗਈ, ਜਦਕਿ ਲਾੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਦੱਸਦੇ ਕਿ ਖੁਸ਼ੀਆਂ ਗਮੀ ਦੇ ਵਿੱਚ ਤਬਦੀਲ ਹੋ ਗਈਆਂ। ਲਾੜੀ ਖੁਸ਼ਬੂ ਨੇ ਮੌਕੇ ਤੇ ਹੀ ਦਮ ਤੋੜਿਆ। ਸਹੁਰੇ ਘਰ ਤੋਂ ਥੋੜ੍ਹੀ ਦੂਰ ਇਹ ਭਿਆਨਕ ਸੜਕੀ ਹਾਦਸਾ ਹੋਇਆ। ਸਹੁਰੇ ਘਰ ਪੁੱਜਣ ਤੋਂ ਪਹਿਲਾਂ ਹੀ ਲਾੜੀ ਇਸ ਦੁਨੀਆਂ ਤੋਂ ਚਲੀ ਗਈ। ਇਹ ਸੜਕੀ ਹਾਦਸਾ ਰਾਜਸਥਾਨ ਦੇ ਸੀਕਰ ਜ਼ਿਲ੍ਹੇ ਦਾ ਹੈ, ਜਿੱਥੇ ਫਤਿਹਪੁਰ ਸਦਰ ਥਾਣਾ ਖੇਤਰ ਦੇ ਵਿੱਚ ਬਰਾਤ ਵਾਲੀ ਕਾਰ ਦੁਰਘਟਨਾ ਦਾ ਸ਼ਿਕਾਰ ਹੋ ਗਈ। ਫਤਿਹਪੁਰ ਸਾਲਾਸਰ ਹਾਈਵੇ ਤੇ ਇਹ ਦਰਦਨਾਕ ਹਾਦਸਾ ਹੋਇਆ। ਦੱਸਦੇ ਕਿ ਬਰਾਤ ਹਰਿਆਣਾ ਦੇ ਸਿਰਸਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਗਈ ਸੀ। ਬਰਾਤ ਦੀ ਵਾਪਸੀ ਸਮੇਂ ਇਹ ਭਿਆਨਕ ਹਾਦਸਾ ਹੋਇਆ। ਸੂਚਨਾ ਮਿਲਦੇ ਸਾਰ ਫਤਿਹਪੁਰ ਸਦਰ ਥਾਣਾ ਪੁਲਿਸ ਮੌਕੇ ਤੇ ਪਹੁੰਚੀ, ਜਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਫੁੱਲਾਂ ਵਾਲੀ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਪੁਲਿਸ ਦਾ ਕਹਿਣਾ ਹੈ ਕਿ ਬਰਾਤ ਦੇ ਨਾਲ ਹੋਰ ਗੱਡੀਆਂ ਵੀ ਨਾਲ ਨਾਲ ਚੱਲ ਰਹੀਆਂ ਸੀ, ਜਦੋਂ ਇੱਕ ਕੈਂਟਰ ਨੇ ਜ਼ੋਰਦਾਰ ਟੱਕਰ ਮਾਰੀ ਔਰ ਦੁਲਹਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਫਿਲਹਾਲ ਜ਼ਖਮੀ ਲਾੜੇ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸਦਾ ਇਲਾਜ ਕੀਤਾ ਜਾ ਰਿਹਾ। ਸ਼ਾਦੀ ਕਰਕੇ ਦੁਲਹਾ ਔਰ ਦੁਲਹਨ ਵਾਪਸ ਆ ਰਹੇ ਥੇ, ਕਰੇਟਾ ਗਾੜੀ ਸੀ, ਮਲਡਾ ਟੂ ਕੇ ਪਾਸ ਇੱਕ ਟਰੱਕ ਸੀ, ਇਸਕਾ ਐਕਸੀਡੈਂਟ ਹੋਇਆ ਹੈ, ਜਿਸ ਮੇਂ ਦੁਲਹਨ ਥੀ ਖੁਸ਼ਬੂ, ਉਸਕੀ ਮੌਕੇ ਪਰ ਮੌਤ ਹੋ ਗਈ। ਖੁਸ਼ਬੂ ਪਤਨੀ ਨਰਿੰਦਰ ਜਾਤੀ ਜਾਟ ਨਿਵਾਸੀ ਬਾਠਾਂ ਦਾ ਹੋ, ਵਹਿ ਨਿਤਿਨ ਔਰ ਨਰਿੰਦਰ ਜੋ ਹੈ ਗਾਇਲ, ਇੱਕ ਸੀਕਰ ਰੈਫਰ ਕੀਆ ਗਿਆ ਹੈ, ਬੋਡੀ ਕੋ ਹੋਸਪਿਟਲ ਰੂਮ ਮੇਂ ਰਖਵਾ ਦੀ ਗਈ ਹੈ। ਇਹ ਤੋਂ ਅਭੀ ਵੀ ਤੇਜ਼ ਗਤੀ ਵਾਲਾ ਲਾਪਰਵਾਹੀ ਜਾਂ ਧੁੰਦ ਦੀ ਵਜ੍ਹਾ ਸੇ ਮੌਕੇ ਪਰ ਲੇਟ ਪਹੁੰਚੇ ਦੇ ਸਹੀ ਤੋਂ ਨਹੀਂ। ਇੱਕ ਵਿਆਹ ਮੌਕੇ ਫੁੱਲਾਂ ਵਾਲੀ ਕਾਰ ਦਾ ਭਿਆਨਕ ਸੜਕੀ ਹਾਦਸਾ ਹੋਇਆ, ਜਿਸ ਦੇ ਵਿੱਚ ਦੁਲਹਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਫੁੱਲਾਂ ਵਾਲੀ ਕਾਰ ਦਾ ਐਕਸੀਡੈਂਟ ਹੋਇਆ, ਕੈਂਟਰ ਨੇ ਜ਼ੋਰਦਾਰ ਟੱਕਰ ਮਾਰੀ, ਜਿਸ ਦੇ ਵਿੱਚ ਦੁਲਹਨ ਦੀ ਦਰਦਨਾਕ ਮੌਤ ਹੋ ਗਈ, ਜਦਕਿ ਲਾੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਦੱਸਦੇ ਕਿ ਖੁਸ਼ੀਆਂ ਗਮੀ ਦੇ ਵਿੱਚ ਤਬਦੀਲ ਹੋ ਗਈਆਂ। ਲਾੜੀ ਖੁਸ਼ਬੂ ਨੇ ਮੌਕੇ ਤੇ ਹੀ ਦਮ ਤੋੜਿਆ। ਸਹੁਰੇ ਘਰ ਤੋਂ ਥੋੜ੍ਹੀ ਦੂਰ ਇਹ ਭਿਆਨਕ ਸੜਕੀ ਹਾਦਸਾ ਹੋਇਆ। ਸਹੁਰੇ ਘਰ ਪੁੱਜਣ ਤੋਂ ਪਹਿਲਾਂ ਹੀ ਲਾੜੀ ਇਸ ਦੁਨੀਆਂ ਤੋਂ ਚਲੀ ਗਈ। ਇਹ ਸੜਕੀ ਹਾਦਸਾ ਰਾਜਸਥਾਨ ਦੇ ਸੀਕਰ ਜ਼ਿਲ੍ਹੇ ਦਾ ਹੈ, ਜਿੱਥੇ ਫਤਿਹਪੁਰ ਸਦਰ ਥਾਣਾ ਖੇਤਰ ਦੇ ਵਿੱਚ ਬਰਾਤ ਵਾਲੀ ਕਾਰ ਦੁਰਘਟਨਾ ਦਾ ਸ਼ਿਕਾਰ ਹੋ ਗਈ। ਫਤਿਹਪੁਰ ਸਾਲਾਸਰ ਹਾਈਵੇ ਤੇ ਇਹ ਦਰਦਨਾਕ ਹਾਦਸਾ ਹੋਇਆ। ਦੱਸਦੇ ਕਿ ਬਰਾਤ ਹਰਿਆਣਾ ਦੇ ਸਿਰਸਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਗਈ ਸੀ। ਬਰਾਤ ਦੀ ਵਾਪਸੀ ਸਮੇਂ ਇਹ ਭਿਆਨਕ ਹਾਦਸਾ ਹੋਇਆ। ਸੂਚਨਾ ਮਿਲਦੇ ਸਾਰ ਫਤਿਹਪੁਰ ਸਦਰ ਥਾਣਾ ਪੁਲਿਸ ਮੌਕੇ ਤੇ ਪਹੁੰਚੀ, ਜਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਫੁੱਲਾਂ ਵਾਲੀ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਪੁਲਿਸ ਦਾ ਕਹਿਣਾ ਹੈ ਕਿ ਬਰਾਤ ਦੇ ਨਾਲ ਹੋਰ ਗੱਡੀਆਂ ਵੀ ਨਾਲ ਨਾਲ ਚੱਲ ਰਹੀਆਂ ਸੀ, ਜਦੋਂ ਇੱਕ ਕੈਂਟਰ ਨੇ ਜ਼ੋਰਦਾਰ ਟੱਕਰ ਮਾਰੀ ਔਰ ਦੁਲਹਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਫਿਲਹਾਲ ਜ਼ਖਮੀ ਲਾੜੇ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸਦਾ ਇਲਾਜ ਕੀਤਾ ਜਾ ਰਿਹਾ। ਸ਼ਾਦੀ ਕਰਕੇ ਦੁਲਹਾ ਔਰ ਦੁਲਹਨ ਵਾਪਸ ਆ ਰਹੇ ਥੇ, ਕਰੇਟਾ ਗਾੜੀ ਸੀ, ਮਲਡਾ ਟੂ ਕੇ ਪਾਸ ਇੱਕ ਟਰੱਕ ਸੀ, ਇਸਕਾ ਐਕਸੀਡੈਂਟ ਹੋਇਆ ਹੈ, ਜਿਸ ਮੇਂ ਦੁਲਹਨ ਥੀ ਖੁਸ਼ਬੂ, ਉਸਕੀ ਮੌਕੇ ਪਰ ਮੌਤ ਹੋ ਗਈ।
खुशबू पत्नी नरेंद्र जाति जाट निवासी बाटांडा हो, वह नितिन और नरेंद्र जो हैं घायल, एक को शिकर रेफर किया गया है, बॉडी को हॉस्पिटल में रखवा दी गई है। यस सर, ये तो अभी तेज गति व लापरवाही या धुंध की वजह से लेट पहुँचे थे।